ਕੱਲ ਵੀ ਆ ਰਿਹਾ ਸੀ ਮੈਂ ਅੱਜ ਵੀ ਆ ਰਿਹਾ ਵਾ ਪੱਕਾ ਹਰਦਾ ਆ ਵੇਖੋ ਜੀ ਅੱਧੀ ਰਾਤ ਹੀ ਮੁੰਡਾ ਬਾਹਰ ਖੜਿਆ ਵਾ ਤੇ ਸ਼ਰਮਿੰਦੇ ਦੇ ਘਰ ਭੇਜ ਆਇਆ ਵਾਲੇ ਹਾਂਜੀ ਕਿੱਦਾਂ ਫਿਰ ਹੋਪ ਤੁਸੀਂ ਸਭ ਘੈਂਟ ਹੋਵੋਗੇ ਤਾਂ ਵੈਲਕਮ ਬੈਕ ਟੂ ਮਾਈ ਨਦਰ ਵਲੋਗ ਅਤੇ ਅੱਜ ਵਲੋਗ ਬੜਾ ਹੋਣਾ ਸੁਸ਼ੀਲਾ ਕਿਉਂਕਿ ਨੀਂਦ ਉੱਡੀ ਆ ਸਵੇਰੇ ਸਵੇਰੇ ਉੱਠ ਜਾਈਦਾ ਆ ਟਾਈਮ ਸਿਰ ਜਿੰਮ ਜਾਣਾ ਹੁੰਦਾ ਕਿਉਂਕਿ ਪੈਸੇ ਦਿੱਤੇ ਤਾਂ ਕਰਕੇ ਜਾਣਾ ਤਾਂ ਪੈਂਦਾ ਹੀ ਆ ਹੁਣ ਜਾਣ ਡਿਆ ਆਪਾਂ ਜਿੰਮ ਵੱਲ ਨੂੰ ਮੈਂ ਸਰਪੰਚ ਬਾਕੀ ਉੱਥੇ ਜਾ ਕੇ ਵਹਿੰਦੇ ਹਾਂ ਉੜ ਕੇ ਵਰਕਆਊਟ ਵਗੈਰਾ 'ਚ ਲੱਗ ਡੇ ਆ ਪਰ ਆਪਾਂ ਕੋਈ ਲੈਗ ਵਗੈਰਾ ਤਾਂ ਕਰੀਦਾ ਨਹੀਂ ਐਵੇਂ ਮੱਤ ਮਾਰਾਂਗੇ ਆਪਣੀ ਮਾੜਾ ਮੋਟਾ ਵਰਕਆਊਟ ਕਰੀਦਾ ਲੈਗ ਡੇ ਵਾਲੇ ਦਿਨ ਬਸ ਹੁਣ ਚੱਲੇ ਜਿੰਮ ਲਾਵਾਂਗੇ ਤਾਂ ਫਿਰ ਵੇਖਦੇ ਹੁਣ ਕੀ ਕਰੀਦਾ ਅੱਜ ਫਾਈਨਲੀ ਜਿੰਮ ਲਾਉਣ ਤੋਂ ਬਾਅਦ ਹੋ ਗਏ ਹੁਣ ਵਿਹਲੇ ਹੁਣ ਆਪਾਂ ਚੱਲੇ ਹਾਂ ਘਰ ਨੂੰ ਆ ਬਹਿ ਗਏ ਆਪਾਂ ਆਪਣੀ ਬਾਈਕ 'ਤੇ ਹੁਣ ਚੱਲੀਏ ਫਿਰ ਘਰ ਨੂੰ ਫਿਰ ਵਿਹਨੇ ਅੱਜ ਕੀ ਕਰੀਦਾ ਕੋਈ ਕੰਮ ਧੰਦਾ ਬਾਕੀ ਹੁਣ ਅੱਜ ਮੈਂ ਮੋਟਰਸਾਈਕਲ ਠੀਕ ਕਰਾਉਣ ਜਾਣਾ ਯਾਰ ਆਹ ਲੋਕ ਟੁੱਟ ਗਿਆ ਹੁਣ ਮੈਂ ਲੋਕ ਪਾਉਣਾ ਨਵਾਂ ਬਾਅਦ 'ਚ ਵਿਹਨੇ ਹੁਣ ਕੀ ਕਰੀਦਾ ਫਿਰ ਸਾਰੇ ਜਣੇ ਵਾਲੀਬਾਲ ਖੇਡਣ ਆ ਗਏ ਤਾਂ ਆਹ ਪਤਾ ਨਹੀਂ ਕਿੱਥੋਂ ਜਨਾਬ ਜੀ ਨਹੀਂ ਹੋਣ ਡੇ ਆਪਾਂ ਜਾਣਾ ਸੀ ਅੱਜ ਮੋਟਰਸਾਈਕਲ ਦਾ ਲੋਕ ਪਾਉਣ ਪਰ ਅਨਫੋਰਚੁਨੇਟਲੀ ਜਦੋਂ ਲੋਕ ਪਾਉਣ ਦਾ ਟਾਈਮ ਸੀ ਉਦੋਂ ਮੈਂ ਸੌ ਗਿਆ ਹਾਂ ਹੁਣ ਆਪਣਾ ਟਾਈਮ ਹੈ ਵਾਲੀਬਾਲ ਖੇਡਣ ਦਾ ਹੁਣ ਫਿਰ ਕੱਲ੍ਹ ਤੇ ਗੱਲ ਪੈ ਗਈ ਆ ਤੇ ਹੁਣ ਮੁੰਡੇ ਸੜ ਰਹੇ ਨੇ ਆ ਉਹ ਬੜਾ ਸੜਦਾ ਅੱਠ ਨੰਬਰ ਵਾਲੀਬਾਲ ਦਾ ਪਲੇਅਰ ਕੱਲ੍ਹ ਹਾਰ ਗਿਆ ਸੀ ਆ ਮੈਨੂੰ ਲੱਗੇ ਬੰਦੇ ਕੋਕ ਕਹਿੰਦੇ ਲਾਉਣੀ ਆ ਇਹਨਾਂ ਦੀ ਹੁਣ ਬੇਇੱਜ਼ਤੀ ਕੀਤੀ ਗਈ ਸੀ ਉੱਥੇ ਤਾਂ ਕਰਕੇ ਹੁਣ ਕੋਕ ਲੈਣ ਗਏ ਨੇ ਇਹਨਾਂ ਦੀ ਟੀਮ ਨੂੰ ਬੜੀ ਬੁਰੀ ਤਰ੍ਹਾਂ ਹਰਾਇਆ ਆਪਾਂ ਐਸਪੀ ਵੀ ਵਿੱਚ ਕੱਲ ਕੱਲ ਮੈਂ ਫਿਰ ਮੈਂ ਹੀ ਰਹਾ ਸੀ ਕੱਲ ਵੀ ਚੇਤਾ ਕਰ ਇੱਥੇ ਰਾਤ ਨੂੰ ਖੜ ਕੇ ਆਪਾਂ ਹੀ ਕੋਕ ਪੀਤੀ ਸੀ ਕੱਲ ਨੂੰ ਰਾਤੀ ਖੜ ਕੇ ਆਪਾਂ ਹੀ ਕੋਕ ਪੀਤੀ ਤੁਸੀਂ ਕੱਲ ਵੀ ਆ ਰਹੇ ਅੱਜ ਵੀ ਆ ਰਹੇ ਜੇ ਸਰਪੰਚ ਕੱਲ ਵੀ ਆ ਰਿਹਾ ਸਰਪੰਚ ਅੱਜ ਵੀ ਆ ਰਿਹਾ ਵਾ ਪੱਕਾ ਹਰਦਾ ਹੁਣ ਚੱਲੇ ਆਪਾਂ ਘਰ ਨੂੰ ਕਿਉਂਕਿ ਓਪਨੈਂਟ ਟੀਮ ਜਿਹੜੇ ਇਹ ਪਲੇਅਰ ਸਾਰੇ ਰੋਬੇ ਨੇ ਮੇਰਾ ਨਾਮ ਲਾਈ ਵਿੱਚ ਚੱਲ ਯਾਰ ਸਰਪੰਚ ਨੇ ਕੱਲ ਆ ਕੇ ਦਿੱਤੀ ਕੋਕ ਅੱਜ ਹੁਣ ਅੱਜ ਉਹਨਾਂ ਦੀ ਵਾਰੀ ਕਿਉਂਕਿ ਕੱਲ ਵੀ ਇਹ ਹਾਰੇ ਅੱਜ ਫਿਰ ਹਾਰ ਗਏ ਆ ਕੱਲ ਸਰਪੰਚ ਨੇ ਲਿਆਦੀ ਪਰ ਅੱਜ ਉਹ ਲੈ ਕੇ ਨਹੀਂ ਆਏ ਯਾਰ ਜਬਾਨ ਤੋਂ ਮੁਕਰਨਾ ਨਹੀਂ ਚਾਹੀਦਾ ਜੇ ਵੇਖਣ ਦੇ ਰਹਿਣਾ ਤੁਸੀਂ ਤੇ ਮਾਮਾ ਸ਼ਰਮ ਕਰ ਲਓ ਹੁਣ ਵਾਸਾ ਏ ਫਿਊ ਮੋਮੈਂਟਸ ਲੇਟਰ ਆ ਵੇਖੋ ਜੀ ਅੱਧੀ ਰਾਤ ਹੋਈ ਮੁੰਡਾ ਬਾਹਰ ਖੜਿਆ ਵਾ ਤੇ ਸ਼ਰਮਿੰਦੇ ਦੇ ਘਰ ਭੇਜਦਾ ਆ ਵਾਲੇ ਕਟੀ ਤੁਰ ਕਟਨਾ ਤੁਝਕੋ ਪਿਆਰ ਮੈਂ ਕਿਆ ਕਟਨਾ ਪੀਪੀ ਕੇ ਆਖੇ ਸੂਝ ਗਈ ਕੱਲ ਹੀ ਮਿਲੇ ਥੇ ਭੁੱਲ ਗਈ ਹਾਂ ਕੋਈ ਨਹੀਂ ਮੁਝ ਮਿਲ ਗਈ ਤੂੰ ਕਈ ਤੂੰ ਦੁਨੀਆ ਖਿਲ ਗਈ ਮਾਣਾ ਕੇ ਬਚਪਨ ਕਾ ਪਿਆਰ ਤੂੰ ਤੋ ਸਕੜ ਮੈਂ ਭੁੱਲ ਗਈ